ਕਰਤਾਰ ਸਿੰਘ ਦਿਆਲਪੁਰਾ ਦੀ ਸਾਡੇ ਨਾਲ ਧਰਨਿਆਂ ਤੇ ਬਹਿੰਦਾ ਰਿਹਾ, ਸਾਡੇ ਕੋਲ ਆਉਂਦਾ ਰਿਹਾ, ਜਾਂਦਾ ਰਿਹਾ, ਸਾਰੀਆਂ ਗੱਲਾਂ ਵਧੀਆ ਕਰਦਾ ਰਿਹਾ, ਪਰ ਅੱਜ ਉਹਨੂੰ ਇਹੀ ਧਰਨੇ ਬੁਰੇ ਲੱਗਦੇ ਨੇ। ਕਾਰਨ ਕੀ ਹੈਗਾ ਵੀ ਜਦ ਗੱਲਾਂ ਤੁਸੀਂ ਇਹ ਝੂਠ ਬੋਲ ਕੇ ਤੁਸੀਂ ਸਰਕਾਰ ਦਾ ਲੈ ਆਏ, ਨਾ ਤਾਂ ਇਹ ਲੋਕ ਡਰਨੇ ਵਾਲੇ ਨੇ, ਨਾ ਝੁਕਣੇ ਵਾਲੇ ਨੇ। ਅਸੀਂ ਲੜਾਂਗੇ ਵੀ ਤੇ ਜਿੱਤਾਂਗੇ ਵੀ। ਜਿਹੜੇ ਉਰੇ ਲੋਕ ਬੈਠੇ ਨੇ ਇਹ ਇਹਨਾਂ ਨੂੰ ਜਿਹੜੇ ਆਪਾਂ ਗੱਲ ਕਰ ਲਈ ਇਲਾਕੇ ਦੇ ਦਰਦ ਦੇ ਹਮਾਇਤੀ ਨੇ ਇਹ ਲੋਕ, ਇਹ ਮੰਨਦੇ ਨੇ ਵੀ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ। ਪਰ ਇੱਕ ਬਦਲਾਵ ਆਇਆ ਸੀਗਾ ਵੀ ਜਿਹਨਾਂ ਨੇ ਸਾਰੀਆਂ ਸਰਕਾਰਾਂ ਨੂੰ ਕਹਿ ਰਹੀ ਪਾਰਟੀਆਂ ਨੂੰ ਪਿੱਛੇ ਛੱਡ ਕੇ ਇਹਨਾਂ ਨੂੰ ਸਮਰਥਨ ਦਿੱਤਾ ਤੇ ਬੜੀ ਇਹ ਆਮ ਤੋਂ ਖਾਸ ਬਣਾ ਦਿੱਤਾ, ਪਰ ਇਹ ਆਮ ਤੋਂ ਖਾਸ ਬਣ ਕੇ ਸਾਰਾ ਕੁਝ ਭੁੱਲ ਗਏ ਨੇ, ਕਿਉਂਕਿ ਇਹ ਵੀ ਧਰਨਿਆਂ ਤੋਂ ਹੀ ਨਿਕਲੇ ਨੇ। ਕਰਤਾਰ ਸਿੰਘ ਖੁਦ ਇੱਕ ਕੰਕਰੀਟ ਕਿਤੋਂ ਚੱਕ ਕੇ ਲੈ ਕੇ ਆਏ ਨੇ ਕਿਸੇ ਟੁੱਟੇ ਹੋਏ ਮਕਾਨ ਦੀ ਤੇ ਖੱਡਿਆਂ ਵਿੱਚ ਪੂ ਰਹੇ ਨੇ। ਇਹ ਕੋਈ ਯਾਰ ਵਿਕਾਸ ਨਹੀਂ ਹੈਗਾ, ਇਹ ਜੇ ਵਿਕਾਸ ਕਰਨਾ ਤਾਂ ਸੱਚਾ ਕਰੋ, ਜੇ ਤੁਹਾਡੇ ਨਹੀਂ ਹੁੰਦਾ ਸਾਡੇ ਜਾ ਕੇ ਬੈਠੋ, ਅਸੀਂ ਗਾਹਾਂ ਦਾ ਕੋਈ ਹੱਲ ਕਰੀਏ। ਇਹ ਸੜਕਾਂ ਦੀ ਬਹੁਤ ਮਾੜੀ ਹਾਲਤ ਹੋ ਚੁੱਕੀ ਹੈ, ਸਰਕਾਰ ਵੱਲੋਂ ਕੋਈ ਸਾਰ ਨਹੀਂ, ਪ੍ਰਸ਼ਾਸਨ ਵੱਲੋਂ ਕੋਈ ਸਾਰ ਨਹੀਂ, ਮਤਲਬ ਕਰ ਕੀ ਰਹੇ ਨੇ, ਇੱਕ ਦੂਜੇ ਦੇ ਉੱਤੇ ਸਿੱਟ ਰਹੇ ਨੇ ਗੱਲਾਂ, ਸੈਂਟਰ ਦੀਆਂ, ਸੈਂਟਰ ਵਾਲੇ ਪੰਜਾਬ ਤੇ, ਪੰਜਾਬ ਵਾਲੇ ਸੈਂਟਰ ਤੇ। ਆਪਣੇ ਘਰਾਂ ਦਾ ਮਲਬਾ ਚੱਕ ਕੇ ਤੁਸੀਂ ਟੋਇਆਂ ਦੇ ਵਿੱਚ ਭਰ ਦੇਣ ਨੂੰ ਇਹ ਕੰਮ ਕਰਾਉਣਾ ਨਹੀਂ ਕਹਿੰਦੇ, ਕੰਮ ਕਰਾਉਣਾ ਤੁਸੀਂ ਇਹਨੂੰ ਤਰੀਕੇ ਨਾਲ ਕਰਾਓ, ਰੋਡ ਰੋਲਰ ਮੰਗਵਾਓ, ਜਿਹੜਾ ਪੱਥਰ ਮੰਗਾਇਆ ਉਹਨੂੰ ਗਟਕਾ ਬਣਾ ਕੇ ਉਹਨੂੰ ਚੰਗੀ ਤਰ੍ਹਾਂ ਪੱਧਰ ਕੀਤਾ ਜਾਵੇ, ਉਹਦੇ ਉੱਤੇ ਇੱਟਾਂ ਦੇ ਭੱਠੇ ਤੋਂ ਲਿਆ ਕੇ ਕੇਰੀ ਲਿਆਂਦੀ ਜਾਵੇ, ਇੱਕ ਕਾਲੀ ਕੇਰੀ ਆਉਂਦੀ ਹੁੰਦੀ ਹੈ ਜਿਹੜੀ ਜਾਮ ਹੋ ਜਾਂਦੀ ਆ, ਉਹ ਕਰਨ, ਫਿਰ ਅਸੀਂ ਕਹੀਏ ਵੀ ਇਹਨਾਂ ਨੇ ਕੋਈ ਪ੍ਰਬੰਧ ਕੀਤਾ ਹੈਗਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 ਚੈਨਲ ਪੰਜਾਬੀ ਤੇ ਮੈਂ ਹਾਂ ਦੀਪਕ ਚਾਨਣਾ। ਹਲਕਾ ਸਮਰਾਲੇ ਦੀਆਂ ਸੜਕਾਂ ਦੀ ਗੱਲ ਕਰੀਏ, ਸਰਕਾਰਾਂ ਚਾਹੇ ਕੋਈ ਵੀ ਰਹੀਆਂ ਹੋਣ, ਚਾਹੇ ਕਾਂਗਰਸ ਦੀ ਸਰਕਾਰ ਰਹੀ ਹੋਵੇ, ਚਾਹੇ ਅਕਾਲੀ ਦਲ ਦੀ ਸਰਕਾਰ ਰਹੀ ਹੋਵੇ, ਤੇ ਹੁਣ 8 ਤੋਂ 9 ਮਹੀਨੇ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਨੂੰ ਵੀ ਹੋ ਗਏ ਹੋਏ ਨੇ, ਤੇ ਸੜਕਾਂ ਦੀ ਗੱਲ ਕਰ ਲਈਏ ਤਾਂ ਹਲਕਾ ਸਮਰਾਲੇ ਦੀਆਂ ਜਿਹੜੀਆਂ ਸੜਕਾਂ ਨੇ ਉਹ ਉੱਦਾਂ ਦੀਆਂ ਉੱਦਾਂ ਹੀ ਪਈਆਂ ਨੇ, ਹੁਣ ਵੀ ਇਸ ਟਾਈਮ ਵੀ ਉੱਦਾਂ ਹੀ ਨੇ, ਪਹਿਲੀਆਂ ਸਰਕਾਰਾਂ ਟਾਈਮ ਵੀ ਟੁੱਟੀਆਂ ਹੀ ਹੋਈਆਂ ਸੀ। ਜਿਸ ਨੂੰ ਦੇਖਦੇ ਹੋਏ ਸੜਕ ਸੁਧਾਰ ਸੰਘਰਸ਼ ਕਮੇਟੀ ਵੱਲੋਂ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਗਨੀ ਨਬੀ ਖਾਂ ਗੇਟ ਦੇ ਕੋਲ ਪੱਕਾ ਜਿਹੜਾ ਰੋਸ ਧਰਨਾ ਹੈ ਉਹ ਲਗਾ ਦਿੱਤਾ ਗਿਆ। ਤਸਵੀਰਾਂ 'ਚ ਤੁਹਾਨੂੰ ਦਿਖਾ ਦਿੰਦੇ ਹਾਂ ਜਿਨ੍ਹਾਂ ਨੂੰ ਕਿ ਸਮਰਥਨ ਦਿੱਤਾ ਗਿਆ, ਸਾਰੀਆਂ ਜਥੇਬੰਦੀਆਂ, ਚਾਹੇ ਕਿਸਾਨ ਆਗੂ ਹੋਣ, ਚਾਹੇ ਸਮਾਜ ਸੇਵੀ ਸੰਸਥਾਵਾਂ ਹੋਣ, ਚਾਹੇ ਆੜ੍ਹਤੀ ਐਸੋਸੀਏਸ਼ਨ ਹੋਣ, ਉਹਨਾਂ ਦੇ ਕੁਝ ਨੁਮਾਇੰਦੇ ਜਿਹੜੇ ਨੇ ਉਹ ਸਾਡੇ ਨਾਲ ਮੌਜੂਦ ਨੇ, ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ। ਪੱਕਾ ਮੋਰਚਾ ਜਿਹੜਾ, ਪੱਕਾ ਰੋਸ ਪ੍ਰਦਰਸ਼ਨ, ਧਰਨਾ ਲਗਾ ਦਿੱਤਾ ਗਿਆ ਸੜਕ ਦੇ ਉੱਤੇ ਤਾਂ ਕਿ ਟੁੱਟੀਆਂ ਜਿਹੜੀਆਂ ਸੜਕਾਂ ਨੇ ਉਹ ਜਲਦੀ ਬਣਾਈਆਂ ਜਾਣ। ਸਾਡੇ ਨਾਲ ਕੁਝ ਸੰਸਥਾਵਾਂ ਦੇ ਆਗੂ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਬਾਈ ਜੀ, ਕੀ ਨਾਮ? ਵੀਰ ਸਿਆਲਾ ਜੀ। ਬਾਈ ਜੀ, ਸੜਕਾਂ ਦੀ ਹਾਲਤ ਦੇਖੀਏ, ਚਾਹੇ ਸਰਕਾਰਾਂ ਜਿਹੜੀਆਂ ਵੀ ਰਹੀਆਂ ਹੁਣ, ਜਿਉਂ ਦੀ ਤਿਉਂ ਹੀ ਹੈ। ਤੁਸੀਂ ਅੱਜ ਪੱਕਾ ਰੋਸ ਧਰਨਾ ਲਗਾ ਦਿੱਤਾ ਗਿਆ, ਸੜਕਾਂ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ? ਗੱਲ ਤਾਂ ਇਹ ਹੈ ਜੀ, ਜਿਹੜੀਆਂ ਸਰਕਾਰਾਂ, ਚਾਹੇ ਪਿਛਲੇ ਸਮੇਂ ਦੀ ਗੱਲ ਕਰ ਲਈਏ, ਕਾਂਗਰਸ ਟਾਈਮ ਵੀ ਜਿਹੜਾ ਧਰਨਾ ਸਾਡਾ ਖੰਨਾ ਰੋਡ ਦੇ ਲਈ ਜਾਂ ਮਾਛੋੜਾ ਰੋਡ ਦੇ ਲਈ ਅਸੀਂ ਸਮਰਾਲੇ ਲਾਇਆ ਸੀਗਾ, ਉਹਦੇ ਵਿੱਚ ਵੀ ਕੋਈ ਸੁਣਵਾਈ ਨਹੀਂ ਹੋਈ, ਉਲਟਾ ਜਿਹੜੀਆਂ ਜਿਹੜੇ ਲੋਕ ਨੇ, ਸੰਘਰਸ਼ੀ ਲੋਕ ਨੇ, ਉਹਨਾਂ ਦੇ ਪਰਚੇ ਕੀਤੇ ਗਏ ਸੀਗੇ, ਜਿਹ 'ਚ ਮੇਰਾ ਵੀ ਨਾਮ ਵਿੱਚ ਪਾਇਆ ਗਿਆ ਸੀਗਾ ਇਹਨਾਂ ਦਾ। ਅਤੇ ਕਹਿਣ ਤੋਂ ਭਾਵ ਕਹਿ ਵੀ ਨਾ ਤਾਂ ਇਹ ਲੋਕ ਡਰਨੇ ਵਾਲੇ ਨੇ, ਨਾ ਝੁਕਣੇ ਵਾਲੇ ਨੇ, ਅਸੀਂ ਲੜਾਂਗੇ ਵੀ ਤੇ ਜਿੱਤਾਂਗੇ ਵੀ। ਜਿਹੜੇ ਉਰੇ ਲੋਕ ਬੈਠੇ ਨੇ ਇਹ ਇਹਨਾਂ ਨੂੰ ਜਿਹੜੇ ਆਪਾਂ ਗੱਲ ਕਰ ਲਈ ਇਲਾਕੇ ਦੇ ਦਰਦ ਦੇ ਹਮਾਇਤੀ ਨੇ ਇਹ ਲੋਕ, ਇਹ ਮੰਨਦੇ ਨੇ ਵੀ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ। ਪਰ ਇੱਕ ਬਦਲਾਵ ਆਇਆ ਸੀਗਾ ਵੀ ਜਿਨ੍ਹਾਂ ਨੇ ਸਾਰੀਆਂ ਸਰਕਾਰਾਂ ਨੂੰ ਕਹਿ ਰਹੀ ਪਾਰਟੀਆਂ ਨੂੰ ਪਿੱਛੇ ਛੱਡ ਕੇ ਇਹਨਾਂ ਨੂੰ ਸਮਰਥਨ ਦਿੱਤਾ ਤੇ ਬੜੀ ਇਹ ਆਮ ਤੋਂ ਖਾਸ ਬਣਾ ਦਿੱਤਾ, ਪਰ ਇਹ ਆਮ ਤੋਂ ਖਾਸ ਬਣ ਕੇ ਸਾਰਾ ਕੁਝ ਭੁੱਲ ਗਏ ਨੇ, ਕਿਉਂਕਿ ਇਹ ਵੀ ਧਰਨਿਆਂ 'ਚ ਹੀ ਨਿਕਲੇ ਨੇ। ਜੇ ਆਪਾਂ ਗੱਲ ਕਰੀਏ ਜਗਤਾਰ ਸਿੰਘ ਦਿਆਲਪੁਰਾ ਦੀ, ਸਾਡੇ ਨਾਲ ਧਰਨਿਆਂ 'ਤੇ ਬਹਿੰਦਾ ਰਿਹਾ, ਸਾਡੇ ਕੋਲ ਆਉਂਦਾ ਰਿਹਾ, ਜਾਂਦਾ ਰਿਹਾ, ਸਾਰੀਆਂ ਗੱਲਾਂ ਵਧੀਆ ਕਰਦਾ ਰਿਹਾ, ਪਰ ਅੱਜ ਉਹਨੂੰ ਇਹੀ ਧਰਨੇ ਬੁਰੇ ਲੱਗਦੇ ਨੇ। ਕਾਰਨ ਕੀ ਹੈਗਾ ਵੀ ਜਦ ਗੱਲਾਂ ਤੁਸੀਂ ਇਹ ਝੂਠ ਬੋਲ ਕੇ ਤੁਸੀਂ ਸਰਕਾਰ ਦਾ ਲੈ ਆਏ, ਚਾਹੇ ਆਪਾਂ ਸੀਵਰੇਜ ਦੀ ਗੱਲ ਕਰ ਰਹੇ ਹਾਂ, ਸੜਕਾਂ ਦੀ ਗੱਲ ਕਰ ਰਹੇ ਹਾਂ, ਚਾਹੇ ਆਮ ਲੋਕਾਂ ਦੀ ਹਰੇਕ ਸੁਣਵਾਈ ਦੀ ਆਪਾਂ ਗੱਲ ਕਰੀਏ, ਪਰ ਕਿਸੇ ਚੀਜ਼ ਦਾ ਕੋਈ ਵੀ ਪ੍ਰੋਪਰ ਹੱਲ ਨਹੀਂ ਹੋਇਆ, ਜਿਹਦਾ ਨੁਕਸਾਨ ਲੋਕ ਭੁਗਤ ਰਹੇ ਨੇ। ਚਾਹੇ ਨਸ਼ੇ ਦੀ ਗੱਲ ਕਰ ਲਈਏ, ਸੜਕਾਂ ਦੀ ਗੱਲ ਕਰ ਲਈਏ, ਪਰ ਆਪਾਂ ਪਹਿਲਾਂ ਜੇ ਮੁੱਦਾ ਅੱਜ ਜੇ ਗੱਲ ਕਰੀਏ ਸੜਕ ਦੀ ਗੱਲ ਕਰੀਏ, ਵੀ ਜੇ ਇਹ ਹੱਲ ਨਾ ਇਹਨਾਂ ਨੇ ਛੇਤੀ ਕੀਤਾ ਗਿਆ, ਸੰਘਰਸ਼ ਹੋਰ ਤੇਜ਼ ਕੀਤਾ ਜਾਊਗਾ, ਭੁੱਖ ਹੜਤਾਲ ਵੀ ਕਰੀ ਜਾਊਗੀ, ਪਰਮਾਨੈਂਟ ਭੁੱਖ ਹੜਤਾਲ 'ਤੇ ਬੈਠਿਆ ਵੀ ਜਾਊਗਾ, ਅਤੇ ਸਾਨੂੰ ਇਹ ਤੋਂ ਵੱਡਾ ਵੀ ਕੁਛ ਕਰਨਾ ਪਿਆ, ਅਸੀਂ ਉਹ ਵੀ ਕਰਾਂਗੇ, ਕਿਉਂਕਿ ਸਾਨੂੰ ਇਲਾਕੇ ਦਾ ਦਰਦ ਅਸੀਂ ਜਾਣਦੇ ਹਾਂ, ਅਸੀਂ ਇੱਥੇ ਵਿਚਰਦੇ ਹਾਂ। ਜਿਹੜੇ ਲੋਕ ਆਉਂਦੇ ਨੇ, ਚਾਹੇ ਬਰੋਲਪੁਰ ਰੋਡ ਦੀ ਆਪਾਂ ਜੇ ਗੱਲ ਕਰੀਏ, ਤੁਸੀਂ ਜਾ ਕੇ ਦੇਖੋ ਜੀ, ਉਹਨਾਂ ਨੂੰ ਜਿਹੜਾ ਆਪਾਂ ਘਰ ਦਾ ਕਚਰਾ ਹੈ ਨਾ, ਉਹ ਲੋਕ ਸੜਕ ਦੇ ਵਿੱਚ ਸੱਟਣ ਲੱਗ ਗਏ, ਖੱਡੇ ਐਡੇ ਐਡੇ 2-2 ਫੁੱਟ ਦੇ ਡੂੰਘੇ ਹੋ ਚੁੱਕੇ ਨੇ, ਅਤੇ ਕਹਿਣ ਤੋਂ ਬਾਅਦ ਕੋਈ ਸੁਣਵਾਈ ਨਹੀਂ ਹੈਗੀ। ਕੱਲ੍ਹ ਦੀ ਆਪਾਂ ਗੱਲ ਕਰੀਏ, ਜਗਤਾਰ ਸਿੰਘ ਖੁਦ ਇੱਕ ਕੰਕਰੀਟ ਕਿਤੋਂ ਚੱਕ ਕੇ ਲੈ ਕੇ ਆਏ ਨੇ ਕਿਸੇ ਟੁੱਟੇ ਹੋਏ ਮਕਾਨ ਦੀ ਤੇ ਖੱਡਿਆਂ ਵਿੱਚ ਪੂ ਰਹੇ ਨੇ। ਇਹ ਕੋਈ ਯਾਰ ਵਿਕਾਸ ਨਹੀਂ ਹੈਗਾ, ਇਹ ਜੇ ਵਿਕਾਸ ਕਰਨਾ ਤਾਂ ਸੱਚਾ ਕਰੋ, ਜੇ ਤੁਹਾਡੇ ਨਹੀਂ ਹੁੰਦਾ ਸਾਡੇ ਜਾ ਕੇ ਬੈਠੋ, ਅਸੀਂ ਗਾਹਾਂ ਦਾ ਕੋਈ ਹੱਲ ਕਰੀਏ, ਅਸੀਂ ਭਗਵੰਤ ਮਾਨ ਨਾਲ ਗੱਲ ਕਰੀਏ, ਜਾਂ ਕਿਸੇ ਵੱਡੇ ਲੈਵਲ 'ਤੇ ਅਸੀਂ ਧਰਨਾ ਮੁਜ਼ਾਹਰਾ ਕਰੀਏ। ਜੋ ਕਹਿੰਦੇ ਨੇ ਕੱਲ੍ਹ ਹੋਊਗਾ ਸਾਨੂੰ ਦੱਸਦੇ ਕਿਉਂ ਨਹੀਂ? ਇਹ ਗੱਲ ਅੱਜ ਕਿਸੇ ਨੇ ਪੋਸਟ ਪਾਈ ਆ, ਮੇਰੀ ਉਹ ਆਮ ਆਦਮੀ ਪਾਰਟੀ ਦਾ ਵਰਕਰ ਵੀ ਰਿਹਾ ਅਤੇ ਸਪੋਰਟਰ ਵੀ ਰਿਹਾ, ਅਤੇ ਉਹਨੂੰ ਫੋਨ ਕਰਕੇ ਇਹ ਵੀ ਗੱਲ ਕਿਹਾ ਵੀ ਤੂੰ ਕਿਉਂ ਪੋਸਟ ਪਾਈ ਹੈ।
ਸਾਨੂੰ ਸੜਕਾਂ ਦਾ ਅਸੀਂ ਵੀ ਤਾਂ ਇੱਥੇ ਲੰਘਦੇ ਹਾਂ, ਤੈਨੂੰ ਵੀ ਉਹਦੀ ਗੱਡੀ ਵੀ ਲੰਘਦੀ ਹੈ, ਠੀਕ ਆ ਉਹਦੀ ਗੱਡੀ ਸਰਕਾਰੀ ਹੈ, ਕਿਸੇ ਟਾਈਮ ਤਾਂ ਹੋਰ 2-3 ਸਾਲਾਂ ਤੱਕ ਤਾਂ ਆਪਣੀ ਗੱਡੀ ਲੈ ਕੇ ਆਊਗਾ ਜੀ, ਫਿਰ ਵੀ ਫੁੱਟੂਗੀ ਉਹ। ਜੇ ਉਹ ਚੰਗੇ ਕੰਮ ਕਰੂਗਾ ਲੋਕ ਯਾਦ ਕਰਨਗੇ, ਜੇ ਅੱਜ ਉਹ ਪਹਿਲੇ ਲੀਡਰਾਂ ਵਾਂਗੂ ਅੜ ਕੇ ਗਰਦਨ ਤੋਂ ਸਰੀਆ ਨਹੀਂ ਕੱਢੂਗਾ ਤਾਂ ਉਹਨੂੰ ਉਹਦਾ ਭੁਗਤਾਨ ਉਹਨੂੰ ਕਰਨਾ ਪਊਗਾ। ਬਿਲਕੁਲ ਜੀ, ਅਸੀਂ ਗੱਲਬਾਤ ਕੀਤੀ, ਇੱਥੇ ਹੋਰ ਵੀ ਆਗੂ ਮੌਜੂਦ ਨੇ, ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਜਿਹੜੇ ਨੇ ਮਾਛੀਵਾੜਾ ਦੇ, ਉਹ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਬਾਈ ਜੀ, ਧਰਨੇ ਦੇ ਵਿੱਚ ਤੁਸੀਂ ਵੀ ਪਹੁੰਚੇ ਹੋ, ਸੜਕਾਂ ਨੂੰ ਲੈ ਕੇ ਪੱਕਾ ਧਰਨਾ ਲਗਾ ਦਿੱਤਾ ਗਿਆ, ਕਿੰਨਾ ਕੁ ਸਮਰਥਨ ਹੈ ਤੁਹਾਡਾ ਇਹਨਾਂ ਨੂੰ ਆਗੂਆਂ? ਦੇਖੋ, ਸਾਡਾ ਪੂਰਾ ਸਮਰਥਨ ਹੈ, ਪਿਛਲੇ 5 ਸਾਲ ਵੀ ਜਦੋਂ ਧਰਨੇ ਲੱਗਦੇ ਸੀ ਮਾਛੀਵਾੜੇ ਦੇ ਸਾਰੇ ਆੜ੍ਹਤੀ ਸਾਹਿਬਾਨ ਦਾ ਸਾਥ ਦਿੰਦੇ ਸੀ ਤੇ ਹੁਣ ਵੀ ਦੇ ਰਹੇ ਹਾਂ, ਔਰ ਪੂਰਾ ਜਿੰਨਾ ਚਿਰ ਤੱਕ ਸੜਕਾਂ ਨਹੀਂ ਬਣਦੀਆਂ ਮਾਛੀਵਾੜੇ ਦਾ ਸਾਰਾ ਆੜ੍ਹਤੀ ਭਾਈਚਾਰਾ ਇਹਨਾਂ ਦਾ ਪੂਰਾ ਸਾਥ ਦਊਗਾ। ਹੋਰ ਕਿਹੜੀਆਂ ਕਿਹੜੀਆਂ ਜਥੇਬੰਦੀਆਂ ਇਹਨਾਂ ਦੇ ਨਾਲ ਇੱਥੇ ਧਰਨੇ ਦੇ ਵਿੱਚ ਮੌਜੂਦ ਨੇ ਜੇ ਗੱਲ ਕਰੀਏ? ਦੇਖੋ, ਇਹਨਾਂ ਨਾਲ ਕਿਸਾਨ ਯੂਨੀਅਨਾਂ ਨੇ, ਭਾਰਤੀ ਕਿਸਾਨ ਰਾਜੇਵਾਲ, ਕਾਦੀਆਂ ਤੇ ਖੋਸਾ, ਤੇ ਇਸ ਤੋਂ ਇਲਾਵਾ ਹੋਰ ਸੋਸ਼ਲ ਕੇਅਰ ਸੁਸਾਇਟੀ ਹੈਗੀਆਂ ਨੇ, ਤੇ ਆੜ੍ਹਤੀ ਐਸੋਸੀਏਸ਼ਨ ਮਾਛੀਵਾੜਾ, ਰਾਈਸ ਮਿਲਰ ਮਾਛੀਵਾੜਾ, ਹੋਰ ਵੀ ਬਹੁਤ ਸਾਰੀਆਂ ਜਥੇਬੰਦੀਆਂ ਨੇ ਜਿਹਨਾਂ ਨੇ ਆਪਣਾ ਸਮਰਥਨ ਜਿਹੜਾ ਇਹਨਾਂ ਨੂੰ ਦਿੱਤਾ ਹੈਗਾ। ਜਿਹੜੀ ਤੁਹਾਡੀ ਆੜ੍ਹਤੀ ਐਸੋਸੀਏਸ਼ਨ ਹੈ ਉਹਨਾਂ ਵੱਲੋਂ ਜਿਹੜਾ ਧਰਨੇ ਦੇ ਸਮਰਥਨ ਹੈ, ਜਦ ਤੱਕ ਧਰਨਾ ਚੱਲੂਗਾ ਪੱਕਾ ਉਦੋਂ ਤੱਕ ਨਾਲ ਰਹੂਗਾ ਜਾਂ ਅੱਜ ਦੇ ਲਈ ਉਹ ਇੱਥੇ ਪਹੁੰਚੇ? ਨਹੀਂ, ਪੱਕਾ ਨਾਲ ਰਹੂਗਾ, ਜੇ ਅਸੀਂ ਪਹਿਲਾਂ ਵੀ ਜਦੋਂ ਵੀ ਧਰਨਾ ਲੱਗਦਾ ਰਹਿੰਦਾ ਨਾਲ ਰਹੇ ਹਾਂ, ਹੁਣ ਵੀ ਜਦੋਂ ਜਿੰਨਾ ਚਿਰ ਧਰਨਾ ਚੱਲੂਗਾ ਨਾਲ ਰਹਾਂਗੇ ਹਰ ਪੁੱਛਣ। ਬਿਲਕੁਲ ਜੀ, ਅਸੀਂ ਗੱਲਬਾਤ ਕੀਤੀ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਨਾਲ ਵੀ ਗੱਲਬਾਤ ਕੀਤੀ, ਉਹਨਾਂ ਦਾ ਇਹ ਕਹਿਣਾ ਹੈ ਕਿ ਜਿਹੜਾ ਧਰਨਾ ਹੈ ਜਦ ਤੱਕ ਵੀ ਧਰਨਾ ਚੱਲੂਗਾ ਸਾਡੇ ਵੱਲੋਂ ਉਹਨਾਂ ਨੂੰ ਪੂਰਾ ਸਮਰਥਨ ਹੈ ਜਿਹੜਾ ਸਾਡਾ ਰਹੂਗਾ। ਬੇਸ਼ੱਕ ਸਾਨੂੰ ਵੀ ਪ੍ਰੋਬਲਮ ਹੈ ਕਿ ਅਸੀਂ ਵੀ ਇਸ ਸੜਕਾਂ ਤੋਂ, ਟੁੱਟੀਆਂ ਸੜਕਾਂ ਤੋਂ ਰੋਜ਼ ਲੰਘਦੇ ਹਾਂ, ਜਿਸ ਕਰਕੇ ਇਹ ਧਰਨਾ ਜਿਹੜਾ ਜਦ ਤੱਕ ਜਾਰੀ ਰਹੂਗਾ ਤਾਂ ਉਦੋਂ ਤੱਕ ਅਸੀਂ ਇਹਨਾਂ ਦਾ ਸਮਰਥਨ ਹੈ ਕਰਦੇ ਰਹਾਂਗੇ। ਸੜਕ ਸੁਧਾਰ ਸੰਘਰਸ਼ ਕਮੇਟੀ ਦੇ ਜਿਹੜੇ ਆਗੂ ਨੇ ਅੰਮ੍ਰਿਤਪਾਲ ਜੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਬਾਈ ਜੀ, ਧਰਨਾ ਲਗਾਇਆ ਗਿਆ, ਪੱਕਾ ਧਰਨਾ, ਪੱਕਾ ਰੋਸ ਧਰਨਾ ਲਗਾ ਦਿੱਤਾ ਗਿਆ, ਸੜਕਾਂ ਨੂੰ ਲੈ ਕੇ ਕੀ ਕਹਿਣਾ? ਹਾਂਜੀ, ਬਿਲਕੁਲ, ਇਹ ਸੜਕਾਂ ਦੀ ਬਹੁਤ ਮਾੜੀ ਹਾਲਤ ਹੋ ਚੁੱਕੀ ਹੈ, ਸਰਕਾਰ ਵੱਲੋਂ ਕੋਈ ਸਾਰ ਨਹੀਂ, ਪ੍ਰਸ਼ਾਸਨ ਵੱਲੋਂ ਕੋਈ ਸਾਰ ਨਹੀਂ, ਮਤਲਬ ਕਰ ਕੀ ਰਹੇ ਨੇ, ਇੱਕ ਦੂਜੇ ਦੇ ਉੱਤੇ ਸਿੱਟ ਰਹੇ ਨੇ ਗੱਲਾਂ, ਸੈਂਟਰ ਦੀਆਂ, ਸੈਂਟਰ ਵਾਲੇ ਪੰਜਾਬ ਤੇ, ਪੰਜਾਬ ਵਾਲੇ ਸੈਂਟਰ ਤੇ। ਇਹ ਜਿਹੜਾ ਰੋਸ ਧਰਨਾ ਜੀ, ਇਹ ਜਿੰਨੀ ਦੇਰ ਤੱਕ ਸੜਕਾਂ ਦਾ ਕੰਮ ਸ਼ੁਰੂ ਨਹੀਂ ਹੋ ਜਾਂਦਾ ਇਹ ਚੱਲਦਾ ਰਹੇਗਾ, ਚਾਹੇ ਇੱਕ ਬੰਦਾ ਰਹਿ ਜਾਵੇ, ਇੱਕ ਬੰਦਾ ਵੀ ਇੱਥੇ ਧਰਨੇ ਦੇ ਉੱਤੇ ਬੈਠ ਕੇ ਜਿਹੜਾ ਹੈਗਾ ਉਹ ਸੰਘਰਸ਼ ਲੜੂਗਾ, ਜਿੰਨੀ ਦੇਰ ਤੱਕ ਵੀ ਇਹ ਸੜਕਾਂ ਦਾ ਕੰਮ ਸ਼ੁਰੂ ਨਹੀਂ ਹੁੰਦਾ ਅਸੀਂ ਇੱਥੇ ਉੱਠਦੇ ਨਹੀਂ ਹੈਗੇ। ਕਿਹੜੀਆਂ ਕਿਹੜੀਆਂ ਸੰਸਥਾਵਾਂ ਜਾਂ ਜਥੇਬੰਦੀਆਂ ਦਾ ਤੁਹਾਨੂੰ ਸਾਥ ਮਿਲਿਆ ਅੱਜ ਧਰਨੇ ਦੇ? ਦੇਖੋ, ਬਾਰ ਐਸੋਸੀਏਸ਼ਨ ਸਮਰਾਲਾ ਨੇ ਸਾਨੂੰ ਸਮਰਥਨ ਦਿੱਤਾ ਹੋਇਆ, ਤੇ ਸਾਡੀਆਂ ਦੋਨੋਂ ਆੜ੍ਹਤੀ ਐਸੋਸੀਏਸ਼ਨਾਂ, ਸੱਚਾ ਸੌਦਾ ਆੜ੍ਹਤੀ ਐਸੋਸੀਏਸ਼ਨ ਮਾਛੀਵਾੜਾ ਸਾਹਿਬ, ਉਹਨਾਂ ਦੇ ਪ੍ਰਧਾਨ ਹਰਜਿੰਦਰ ਸਿੰਘ ਖੇੜਾ ਹੋਰਾਂ ਵੱਲੋਂ ਆਪਣੇ ਆੜ੍ਹਤੀ ਸਾਥੀਆਂ ਸਮੇਤ, ਤੇ ਦੂਜੇ ਹੈਗੇ ਨੇ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਤੇਜਿੰਦਰ ਸਿੰਘ ਕੂਨਰ ਹੋਰੀ, ਉਹ ਸਾਰੇ ਆਪਣੇ ਸਾਥੀਆਂ ਸਮੇਤ ਸਾਡੇ ਵਿਚਕਾਰ ਬੈਠੇ ਨੇ। ਇਸ ਤੋਂ ਇਲਾਵਾ ਕਿਸਾਨ ਜਥੇਬੰਦੀਆਂ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਭਾਰਤੀ ਕਿਸਾਨ ਯੂਨੀਅਨ ਖੋਸਾ, ਭਾਰਤੀ ਕਿਸਾਨ ਯੂਨੀਅਨ ਰਾਜੇਵਾਲ, ਔਰ ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਸਮਾਜ ਸੇਵੀ ਸੰਗਠਨ ਨੇ, ਜਿਹੜੇ ਸਮਰਾਲਾ ਸੋਸ਼ਲ ਵੈਲਫੇਅਰ ਸੁਸਾਇਟੀ ਵੀ ਸਾਡੇ ਨਾਲ ਜੁੜੀ ਹੋਈ ਹੈ, ਤੇ ਇਸ ਤਰੀਕੇ ਸਾਰੀਆਂ ਜਿਹੜੀਆਂ ਸੰਸਥਾਵਾਂ ਨੇ ਸਾਨੂੰ ਸਾਥ ਦੇ ਰਹੀਆਂ ਨੇ, ਤੇ ਉਹਨਾਂ ਨੇ ਸਾਡੇ ਨਾਲ ਕਿਹਾ ਵੀ ਤੁਹਾਡੇ ਨਾਲ ਡਟ ਕੇ ਖੜਾਂਗੇ। ਕੁਝ ਦਿਨ ਪਹਿਲਾਂ ਇੱਕ SDM ਸਾਹਿਬ ਨੂੰ ਮੰਗ ਪੱਤਰ ਵੀ ਦਿੱਤਾ ਗਿਆ ਸੀ ਤੁਹਾਡੇ ਜਥੇਬੰਦੀ ਵੱਲੋਂ, ਉਸ ਤੋਂ ਬਾਅਦ ਵੀ ਕੋਈ ਹੱਲ ਨਹੀਂ ਨਿਕਲਿਆ ਸੜਕਾਂ ਦਾ? ਜਿਹੜਾ ਅਸੀਂ ਮੰਗ ਪੱਤਰ ਦੇ ਕੇ ਆਏ ਸੀ ਨਾ ਜੀ ਉਹਨਾਂ ਨੂੰ 21 ਨਵੰਬਰ ਨੂੰ, 21 ਨਵੰਬਰ ਨੂੰ ਅਸੀਂ ਉਹਨਾਂ ਨੂੰ ਮੰਗ ਪੱਤਰ ਦਿੱਤਾ ਸੀ SDM ਸਾਹਿਬ ਨੂੰ, ਤਾਂ ਉਹਨਾਂ ਨੇ ਕਿਹਾ ਕਿ ਸੜਕ ਜਿਹੜੀ ਆ ਨਬਾਰਡ ਦੇ ਵਿੱਚ ਆ ਗਈ ਹੈ। ਨਬਾਰਡ ਦੇ ਵਿੱਚ ਉਹਨਾਂ ਨੇ ਕਿਹਾ ਵੀ ਜਿਹੜੀ ਹੁਣ ਫਾਈਲ ਆ ਤੁਹਾਡੀ ਮੁੱਖ ਦਫ਼ਤਰ ਜਿਹੜਾ ਇਹਨਾਂ ਦਾ ਮੁੰਬਈ ਆ ਉੱਥੇ ਗਈ ਹੋਈ ਆ, ਕਿ 10 ਤੋਂ 15 ਦਿਨ ਦੇ ਵਿੱਚ ਆਸਾਰ ਨੇ ਕਿਸ ਸੜਕ ਦੇ ਟੈਂਡਰ ਲੱਗ ਜਾਣਗੇ, ਤੇ ਉਹ ਕੱਲ੍ਹ ਪੂਰੇ ਹੋ ਗਏ ਜੀ। 15 ਦਿਨ ਅਸੀਂ ਪ੍ਰਸ਼ਾਸਨ ਦਾ ਮਾਣ ਕਰਦੇ ਹੋਏ, ਸਤਿਕਾਰ ਕਰਦੇ ਹੋਏ ਕੱਲ੍ਹ ਤੱਕ ਦਾ ਟਾਈਮ ਦਿੱਤਾ 15 ਦਿਨ ਦਾ, ਅੱਜ ਹੁਣ ਅਸੀਂ 16ਵੇਂ ਦਿਨ ਆਪਣਾ ਜਿਹੜਾ ਹੈਗਾ ਰੋਸ ਧਰਨਾ ਜਿਹੜਾ ਹੈਗਾ ਉਹ ਸ਼ੁਰੂ ਕਰਤਾ, ਜਿਹੜਾ ਕਿ ਅਣਮਿੱਥੇ ਸਮੇਂ ਲਈ ਹੈ। ਜੇ ਗੱਲ ਕਰੀਏ ਤਾਂ ਕੁਝ ਦਿਨ ਪਹਿਲਾਂ ਦੇਖਿਆ ਗਿਆ ਸੀਗਾ MLA ਸਾਹਿਬ ਵੱਲੋਂ ਜਿਹੜੇ ਸੜਕਾਂ ਦੇ ਟੋਏ ਨੇ ਜਿਹੜੇ ਉਹ ਵੀ ਭਰਵਾਏ ਜਾ ਰਹੇ ਨੇ, ਉਸ ਨੂੰ ਕਿੱਦਾਂ ਦੇ? ਦੇਖੋ, ਮੈਂ MLA ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਇਹ ਤਾਂ ਸਾਡੇ ਸਮਾਜ ਸੇਵੀ ਵੀ ਕਰ ਰਹੇ ਨੇ, ਆ ਗੋਦਾਮਾਂ ਦੇ ਕੋਲ ਪਤਾ ਹੀ ਨਹੀਂ ਕਿੰਨੇ ਲੋਕਾਂ ਨੇ ਆਪਣੇ ਘਰਾਂ ਦਾ ਮਲਬਾ ਚੱਕ ਕੇ ਤੁਸੀਂ ਟੋਇਆਂ ਦੇ ਵਿੱਚ ਭਰ ਦੇਣ ਨੂੰ, ਇਹ ਕੰਮ ਕਰਾਉਣਾ ਨਹੀਂ ਕਹਿੰਦੇ, ਕੰਮ ਕਰਾਉਣਾ ਤੁਸੀਂ ਇਹਨੂੰ ਤਰੀਕੇ ਨਾਲ ਕਰਾਓ, ਰੋਡ ਰੋਲਰ ਮੰਗਵਾਓ, ਜਿਹੜਾ ਪੱਥਰ ਮੰਗਾਇਆ ਉਹਨੂੰ ਗਟਕਾ ਬਣਾ ਕੇ ਉਹਨੂੰ ਚੰਗੀ ਤਰ੍ਹਾਂ ਪੱਧਰ ਕੀਤਾ ਜਾਵੇ, ਉਹਦੇ ਉੱਤੇ ਇੱਟਾਂ ਦੇ ਭੱਠੇ ਤੋਂ ਲਿਆ ਕੇ ਕੇਰੀ ਲਿਆਂਦੀ ਜਾਵੇ, ਇੱਕ ਕਾਲੀ ਕੇਰੀ ਆਉਂਦੀ ਹੁੰਦੀ ਹੈ ਜਿਹੜੀ ਜਾਮ ਹੋ ਜਾਂਦੀ ਆ, ਉਹ ਕਰਨ, ਫਿਰ ਅਸੀਂ ਕਹੀਏ ਵੀ ਇਹਨਾਂ ਨੇ ਕੋਈ ਪ੍ਰਬੰਧ ਕੀਤਾ ਹੈਗਾ। ਬਾਕੀ ਅਸੀਂ ਇਹਨਾਂ ਨੂੰ ਕਹਿਣਾ ਚਾਹੁੰਦੇ ਹਾਂ ਭਗਵੰਤ ਮਾਨ ਜੀ ਨੂੰ ਵੀ ਜੇਕਰ ਤੁਹਾਡੇ ਕੋਲ ਪੈਸੇ ਦੀ ਕਮੀ ਆ ਤਾਂ ਤੁਸੀਂ ਸਾਨੂੰ ਹੁਕਮ ਲਾਓ, ਅਸੀਂ ਇੱਥੇ ਟੋਕਰੀ ਡਾਹ ਕੇ ਬੈਠ ਜਾਂਦੇ ਹਾਂ, ਜਿੱਦਾਂ ਕਾਰ ਸੇਵਾ ਵਾਲੇ ਗੁਰਦੁਆਰਾ ਸਾਹਿਬਾਂ ਦੇ ਵਿੱਚ ਬੈਠੇ ਨੇ, ਅਸੀਂ ਵੀ ਇੱਥੇ ਟੋਕਰੀ ਡਾਹ ਕੇ ਬੈਠ ਜਾਂਦੇ ਹਾਂ, ਤੇ ਆ ਰਾਹਗੀਰਾਂ ਦੇ ਉੱਤੋਂ ਅਸੀਂ ਰੁਪਈਆ 2 ਰੁਪਏ 5 ਰੁਪਏ 100 ਰੁਪਏ ਜੋ ਵੀ ਉਹਨਾਂ ਦੀ ਸ਼ਰਧਾ ਹੋਊਗੀ, ਅਸੀਂ ਜਿੰਨੇ ਪੈਸੇ ਸਾਡੇ ਤੋਂ ਇਕੱਠੇ ਹੋਣਗੇ ਅਸੀਂ ਤੁਹਾਨੂੰ ਇਕੱਠੇ ਕਰਕੇ ਭੇਜ ਦਿੰਦੇ ਹਾਂ। ਬਿਲਕੁਲ ਜੀ, ਗੱਲਬਾਤ ਕੀਤੀ ਅਸੀਂ ਸੜਕ ਸੁਧਾਰ ਸੰਘਰਸ਼ ਕਮੇਟੀ ਦੇ ਮੈਂਬਰਾਂ ਨਾਲ ਵੀ।
देखो बड़े अफसोस दे नाल ये गल कहनी पैंदी आ कि ये हलका समराला दियां जिहड़ियां टुटियां हुई सड़कां ने इहदे संबंध दे विच असीं पहलां भी कांग्रेस दे राज दे विच इत्थे वक्ख वक्ख वफद कदे डीसी नूं मिले एसडीएम नूं मिले अते धरने भी दित्ते। ये अफसोस नाल कहना पैंदा वी हुण सरकार बदली होगी इस नवीं सरकार दे उत्ते। लोकां नूं बहुत वड्डियां आसां ने भी ये सरकार मौके ते लोकां दीआं हक्की मंगां नूं पहल दे आधार दे उत्ते पूरा करूगी। बड़े अफसोस दी गल आ कि समराले तो लैके जी झाड़ साहब न सड़क जाती है जिहड़ी कि गुरु गोबिंद सिंह मार्ग आ गुरु गोबिंद सिंह मार्ग से पौस तो लैके माछीवाड़ा तक तो इतों लैके यह गढ़ी के पुल तक तो इधर अपने ला लो तुम सतलुज दरिया तक तो टुटी पई है सड़क। आ शहीदी दिहाड़े चल रहे हैं गुरु गोबिंद सिंह महाराज इन दिनों के जुल्म के खिलाफ लड़ते हुए आनंदपुर साहब तो इधर चलिया तो संगत ने दर्शन करने वास्ते आना श्रद्धा सत्कार भेट करनी है शहीदों को तो बड़े अफसोस की गल आ। मैं एको ही गल ये नुमाइंदगी करते जिहड़े जगतार सिंह MLA ने उन्होंने मैं ये गल कहूँगा भी ये पहल के आधार के उत्ते सड़कों निर्माण किया जाए अते इत्थे आ के आ बैठियां ने वख वख जथेबंदियां इत्थे आ के इन्हां नूं विश्वास दवावे जगतार सिंह उहदी जिम्मेवारी बनती है भई असीं इन्हां नूं पहल के आधार से बनावांगे क्योंकि ये धरने नूं चुकावे इत्थों आ के विश्वास दवे। असीं नहीं चाहुंदे भी असीं लंबे समय तक इत्थे बैठे रहीए। इन्हां शब्दां दे नाल ही मैं गुरु गोबिंद सिंह स्पोर्ट्स क्लब माछीवाड़ा साहिब वल्लों अते भारतीय किसान यूनियन राजेवाल साहिब वल्लों ये सारी संघर्ष कमेटी नूं असीं विश्वास दिवाउंदे आं भी जद तक धरना चलूगा असीं पूरा साथ देवांगे। वाहेगुरू जी का खालसा वाहेगुरू जी की फतह। आरती सीओ एसोसीएशन के प्रधान तेजिंदर सिंह कुन्नर भी साढ़े नाल मौजूद ने। प्रधान जी तुसीं भी धरने दे विच पहुंचे हो किन्ना कु समर्थन दे रहे हो? देखो साढ़े वालों पूरा समर्थन आ क्योंकि असीं लंबे समय तो देखते आ रहे हैं कि जो हालात सड़क से बने हुए हैं चाहे वह झाड़ साहब वाली सड़क देख लो चाहे पौत तो लैके मच्छर तक सड़क देख लो सारिया का बिल्कुल खात्मा होया पाया एक तरह का और असीं चाहते हैं भी जिनी देर तक सड़क दोबारा नहीं शुरू होंगी कम असीं इत्थे धरने से पूरे फटा पूरा सहयोग रहेगा जब तक धरना चलूगा या अज एक दो दिन के लिए इतने पहुंचे? नहीं नहीं पूरा सहयोग रहेगा जिनी देर तक अमृतपाल सिंह ने जिन्होंने बीड़ा चुकया है जिनी देर तक वो इतने बैठने असं हमेशा उन्होंने नाल बह के मुढ़े ने मुढ़ा ला के धरने के साथ देवे। बिल्कुल जी असं गलबात की इतने सड़क सुधार संघर्ष कमेटी के आगुओं भी गलबात की होर जथेबंदियां जिहड़ियां इतने पहुंचिया हुई उन्होंने भी गलबात की। उन्होंने यह कहना है कि जिहड़ा धरना है जब तक यह धरना जारी रहेगा चाहे साडे विच एक बंदा भी रह जाए तां भी असीं धरना जिहड़ा लगा के रखांगे जब तक सानू पक्का विश्वास नहीं दिता जाता कि सड़कां ने जिहड़ियां हल्के दीआं सड़कां कदों बनाईआं जाणगीआं। वधेरे अपडेट दे लई देखदे रहो D5 चैनल पंजाबी। कैमरामैन परमिंदर वर्मा दे नाल दीपक चानना। होएगी किसानां दी गल नवी खेती मशीनां बीजां ते बागां दी गल लैके चलांगे तुहानू रंगले पंजाब दे खेतां वल। देखना ना भुलना साडा खास प्रोग्राम फार्मिंग विद अमरजीत वड़ैच सोमवार तो शुक्रवार सवेरे 7:30 D5 चैनल पंजाबी ते। की हुंदी है जमाबंदी किवें बनदी है वसीयत जमीन जायदाद दे हर मसले ते करांगे चर्चा। देखना ना भुलना साडा खास प्रोग्राम नायब तहसीलदार .com D5 चैनल पंजाबी पूरे सब्सक्राइब करो बैल आइकन ते क्लिक करो।